ब्रेक तो बाद तुहाडा स्वागत है। वधदे आ अगली खबर वल। चंडीगढ़ के सैक्टर 17 च सेंट्रल थाने के बिल्कुल नेड़े अज दिन दिहाड़े चार अणपछाते नौजवानों ने एक कार च सवार दो नौजवानों नूं गोलियां मार दित्तियां। इस घटना नूं अंजाम देण तों बाद दोषी नौजवान मौके ते फरार हो गए। चंडीगढ़ के सैक्टर 17 च सेंट्रल थाने के बिल्कुल नेड़े दिन दिहाड़े चार नौजवानों ने एक कार च सवार दो नौजवानों नूं गोलियां मार दित्तियां। इस घटना नूं अंजाम देण तों बाद दोषी नौजवान मौके ते फरार हो गए। जिन्हां नौजवानों नूं गोलियां लगियां उन्हां दी पहचान तजिंदर सिंह ते संदीप सिंह दे रूप च हुई है। दस्या जा रहा है कि तजिंदर सिंह दी हालत ज़्यादा गंभीर सी, जिस कारण उसकी मौत हो गई है। उत्थे ही संदीप नूं सैक्टर 16 दे हस्पताल च दाखल करवाया गया। इस घटना नूं अंजाम देण तों बाद दोषी मौके ते फरार दस्से जा रहे हैं। इस घटना तो बाद पुलिस ने मौके पर पहुँच के मामले की जांच आरंभ कर दी है। इस संबंधी DSP PRO चरणजीत सिंह दसिया कि जख्मी हुए नौजवानों जो एक की मौत हो गई है, उत्थे ही दूजे का हस्पताल इलाज चल रहा है। उन्होंने कहना है कि पुलिस इस संबंधी जांच कर रही है। भाखड़ा डैम तो छड़े पानी नाल आए हड़ा तो अजे पंजाब पूरी तरह उभर नहीं पाया कि भाखड़ा मैनेजमेंट बोर्ड वालों हुण पौंग डैम तो 26,000 क्यूसक पानी छड़न का अलर्ट जारी कर दिता गया, जिस नाल पंजाब के पठानकोट, गुरदासपुर, अमृतसर, तरन तारण, मोगा, जलंधर, कपूरथला, फरीदकोट ते फिरोजपुर च हड़ प्रबंध बारे अलर्ट जारी कर दिता गया। भाखड़ा डैम तो छड़े पानी नाल आए हड़ा तो अजे पंजाब पूरी तरह उभर नहीं पाया सी कि भाखड़ा मैनेजमेंट बोर्ड वालों हुण पौंग डैम तो 26,000 क्यूसक होर पानी छड़न का अलर्ट जारी कर दिता गया, जिस नाल पंजाब के पठानकोट, गुरदासपुर, अमृतसर, तरन तारण, मोगा, जलंधर, कपूरथला, फरीदकोट ते फिरोजपुर च हड़ प्रबंधा बारे अलर्ट जारी कर दिता गया। कस्बा तलवड़ा नेड़े पैंदे पौंग डैम की झील च पानी का पद्धर खतरे के निशान तक 1,386 फुट तक भर चुका है। पौंग डैम के जल पद्धर की ज्यादातर समर्था 1,387 फुट है, जिसनों ध्यान रखते हुए BBMBA हिमाचल प्रशासन वालों अलर्ट जारी किया गया। इस चेतावनी के मद्देनज़र पंजाब सरकार ने उक्त जिले के डिप्टी कमिश्नर प्रबंध करने के निर्देश दिए ने। हुशियारपुर के रैशी इलाके च अज तड़के 4 बजे के करीब अग लग गई। थोड़े जे समय च इलाके की आटा मिल अंदर मशीन सड़के सुआह हो गई। घटना की जानकारी मिलते ही फायर ब्रिगेड दियां गड्डियां मौके पर पहुंचियां। फायर ब्रिगेड ने अग ते काबू पाने की बहुत कोशिश की, पर अग ते काबू ना पाया जा सकिया। हुशियारपुर के रैशी इलाके च अज अग लग गई। थोड़े जे समय च इलाके की मिल अंदर मशीन सड़के सुआह हो गई। घटना की जानकारी मिलते ही फायर ब्रिगेड दियां गड्डियां मौके पर पहुँच गई। फायर ब्रिगेड वालों अग ते काबू पाने की कोशिश की गई, पर अग भयानक होने कारण काबू नहीं पा सके। फायर ब्रिगेड अधिकारियों का कहना है कि अग बुझाने लिए करीब 15 से 16 गड्डियों का इस्तेमाल किया गया। इलाका वासियों का दोष है कि रैशी इलाके चल रही इस मिल उपर किसी प्रशासनिक अधिकारी या बिजली महकमे वालों कोई कार्रवाई नहीं की गई। इस हादसे किसी तरह का जानी नुकसान होने तो बचा रहा, पर अग लगन कारण मिल दिया मशीन से समान मिला के करोड़ों का नुकसान होने का खासा प्रगटाया जा रहा है। चक्की अग लगी कहते हैं दस गया। अभी मौके पर पहुंचे, अग देख अग बहुत ज्यादा सी, तो अभी गड्डिया काफ़ी पानी दिया पाती अग हूँ टोला हूँ गड्डिया कोई अं 15-16 पा चुके हैं। कारण हजे कुछ नहीं पता लगा, कहते सर्कट शॉर्ट ही कहते पे, बाकी हजे पता नहीं गया। हजे कटते पे पता अभी कि लगी आते साडे नाल चक्की है जी, पिछे रहायशी साड़ी बिल्कुल कंध सांझी है नाल जोल की चक्की, बहुत पुराने समय में चलती जड़े मिल च कन्वर्ट हो गई सी। ये सारी प्रशासन की गोरन गैली सी, बिजली बोर्ड की, इंडस्ट्री डिपार्टमेंट की, शॉप इंस्पैक्टर की, म्यूनसिपल कारपोरेशन की, एड्डी वड्डी जी मिल जी शहर के किदा चल पी चक्की तो शहर चक्कियां होर भी है ये 24 आवर चलती सी। वो सानू बहुत ज़्यादा मतलब दुख आ, नुकसान का नुकसान तक जिदा 1 रुपये का भी हो गए दुख आ, इंसानियत के नाते बहुत ज़्यादा दुखी हाँ। सी बटाला च जलंधर रोड से हांसरी नाले के नज़दीक स्थित एक पटाका फैक्ट्री जबरदस्त धमाका हो गया, जिस कारण कई लोगों के मारे जाने का खासा प्रगटाया जा रहा है। उत्थे ही 40 से 50 के करीब लोग जख्मी हो गए हैं, जिन्हों स्थानक लोगों वालों नेड़े दे हस्पताल भर्ती करवाया गया। बटाला च जलंधर रोड से हंसाली नाले के कोल एक पटाका फैक्ट्री जबरदस्त धमाका हो गया, जिस कई लोगों के मारे जाने का खदशा प्रगटाया जा रहा है, क्योंकि हजे तक कुछ लोगों के मलबे हेठ दबे होने की उम्मीद है। उत्थे ही 40 से 50 के करीब लोगों के जख्मी हो जाने की खबर आ रही है,
जिन्हां नूं स्थानक लोकां वल्लों नेड़े दे हस्पताल च दाखल करवाया गया। तुहानूं दस दईए कि धमाके नाल जिथे आस पास दीआं इमारतां मलबे च तब्दील हो गईआं अते नेड़े खड़ियां कई कारां वी नुकसानियां गईआं। उधर इस घटना की सूचना मिलदिआं ही फायर ब्रिगेड दीआं गड्डियां ते पुलिस प्रशासन मौके ते पहुंचिआ, जिन्हां वल्लों बचाव कार्ज लगातार किए जा रहे हैं। ਤੁਹਾਨੂੰ ਦੱਸ ਦਈਏ ਕਿ ਲਗਭਗ 2-3 ਸਾਲ ਪਹਿਲਾਂ ਇਸ ਫੈਕਟਰੀ 'ਚ ਧਮਾਕਾ ਹੋਇਆ ਸੀ, ਜਿਸ ਕਾਰਨ ਕਾਫੀ ਨੁਕਸਾਨ ਹੋਇਆ ਸੀ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਹਾਂਜੀ ਹਾਂਜੀ। ਲੋਕ ਇਨਸਾਫ਼ ਪਾਰਟੀ ਦੇ ਮੁਖੀ ਸਿਮਰਜੀਤ ਬੈਂਸ ਅਕਸਰ ਹੀ ਆਪਣੇ ਸਟਿੰਗ ਆਪਰੇਸ਼ਨਾਂ ਕਰਕੇ ਸੁਰੱਖਿਆ 'ਚ ਰਹਿੰਦੇ ਨੇ। ਉਹਨਾਂ ਨੇ ਲੁਧਿਆਣਾ ਦੇ ESI ਹਸਪਤਾਲ 'ਚ ਡਾਕਟਰਾਂ ਨੂੰ ਝਾੜ ਪਾਈ। ਉਹਨਾਂ ਨਾਲ ਇੱਕ ਮਰੀਜ਼ ਵੀ ਮੌਜੂਦ ਸੀ, ਜਿਸ ਦੇ ਆਪਰੇਸ਼ਨ ਦੇ ਦੌਰਾਨ ਇੱਕ ਵੱਡਾ ਕੱਪੜਾ ਕਥਿਤ ਤੌਰ 'ਤੇ ਡਾਕਟਰਾਂ ਨੇ ਢੱਡ ਵਿੱਚ ਹੀ ਛੱਡ ਦਿੱਤਾ ਸੀ। ਇਸ ਦਾ ਪਤਾ ਮਰੀਜ਼ ਨੂੰ ਇੱਕ ਮਹੀਨੇ ਬਾਅਦ ਨਿੱਜੀ ਹਸਪਤਾਲ 'ਚ ਜਾ ਕੇ ਲੱਗਿਆ। ਲੋਕ ਇਨਸਾਫ਼ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਅਕਸਰ ਹੀ ਸਟਿੰਗ ਆਪਰੇਸ਼ਨਾਂ ਕਰਕੇ ਸੁਰੱਖਿਆ 'ਚ ਰਹਿੰਦੇ ਨੇ। ਉਹਨਾਂ ਨੇ ਲੁਧਿਆਣਾ ਦੇ ESI ਹਸਪਤਾਲ 'ਚ ਡਾਕਟਰਾਂ ਨੂੰ ਝਾੜ ਪਾਈ ਅਤੇ ਉਹਨਾਂ ਨਾਲ ਇੱਕ ਮਰੀਜ਼ ਵੀ ਮੌਜੂਦ ਸੀ, ਜਿਸ ਦੇ ਆਪਰੇਸ਼ਨ ਦੇ ਦੌਰਾਨ ਇੱਕ ਵੱਡਾ ਕੱਪੜਾ ਡਾਕਟਰਾਂ ਨੇ ਢਿੱਡ 'ਚ ਛੱਡ ਦਿੱਤਾ ਸੀ। ਇਸ ਦਾ ਪਤਾ ਮਰੀਜ਼ ਨੂੰ ਇੱਕ ਮਹੀਨੇ ਬਾਅਦ ਨਿੱਜੀ ਹਸਪਤਾਲ 'ਚ ਜਾ ਕੇ ਪਤਾ ਲੱਗਿਆ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਸ਼ਿਕਾਇਤ ਬੈਂਸ ਨੂੰ ਕੀਤੀ। ਹਾਲਾਂਕਿ ESI ਹਸਪਤਾਲ ਦੇ ਡਾਕਟਰਾਂ ਨੇ ਕੱਪੜਾ ਉਹਨਾਂ ਦੇ ਹਸਪਤਾਲ ਦਾ ਨਾ ਹੋਣ ਦੀ ਗੱਲ ਕਹੀ ਹੈ ਅਤੇ ਕਿਹਾ ਕਿ ਉਹ ਫਿਰ ਵੀ ਇਸ ਮਾਮਲੇ ਦੀ ਜਾਂਚ ਕਰਵਾਉਣਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤਾ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਭੈਣ ਦਾ ਆਪਰੇਸ਼ਨ ESI ਹਸਪਤਾਲ ਤੋਂ ਕਰਵਾਇਆ ਸੀ ਅਤੇ ਟਾਂਕੇ ਲਾਉਣ ਤੋਂ ਬਾਅਦ ਜਦੋਂ ਨਿੱਜੀ ਹਸਪਤਾਲ 'ਚ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਭੈਣ ਦੇ ਸਰੀਰ 'ਚ ਇੱਕ ਵੱਡਾ ਕੱਪੜਾ ਛੱਡ ਦਿੱਤਾ ਗਿਆ। ਉਧਰ ਬੈਂਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਜੋ ਵੀ ਜ਼ਿੰਮੇਵਾਰ ਡਾਕਟਰ ਹੈ ਉਸ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਭਾਣ ਜੀ ਸੀ, ਉਹਨਾਂ ਦੇ ਵੱਡੇ ਆਪਰੇਸ਼ਨ ਦਾ ਬੱਚਾ ਹੋਇਆ ਸੀਗਾ ਜੀ। ਅੱਛਾ। ਉਸ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕਰਤਾ ਸੀਗਾ। ਅੱਛਾ ਜੀ। ਅਤੇ 15-20 ਦਿਨ ਬਾਅਦ ਜਦੋਂ ਅਸੀਂ ਦੂਸਰੇ ਹਸਪਤਾਲ ਲੈ ਕੇ ਗਏ। ਅੱਛਾ ਜੀ। ਤਾਂ ਉਹਨਾਂ ਨੇ ਦੱਸਿਆ ਵੀ ਵਿੱਚ ਕੱਪੜਾ ਵਾ। ਅੱਛਾ ਜੀ। ਅਤੇ ਇਸ ਚੀਜ਼ ਨੂੰ ਲੈ ਕੇ ਕੀ ਤੁਸੀਂ ਸ਼ਿਕਾਇਤ ਕੀਤੀ ਕੋਈ? ਹਾਂਜੀ, ਸ਼ਿਕਾਇਤ ਅਸੀਂ ਕੋਈ ਨਹੀਂ ਕੀਤੀ ਸੀਗੀ, ਅਸੀਂ ਬੈਂਸ ਸਾਹਿਬ ਨੂੰ ਮਿਲੇ ਸੀਗੇ। ਅੱਛਾ ਜੀ। ਉਹ ਕਹਿੰਦੇ ਅਸੀਂ ਆ ਰਹੇ ਹਾਂ ਗੱਲ ਕਰ। ਠੀਕ ਹੈ, ਕੀ ਚਾਹੁੰਦੇ ਹੋ? ਕਹਿੰਦੇ ਕੀ ਆ, ਦੇਖਦੇ ਹਾਂ ਬੈਂਸ ਜਿਵੇਂ ਭਾਂਜਾ ਹਟਾ ਚਾਹੁੰਦੇ ਕੀ ਹੋ, ਤੁਹਾਡੇ ਵੱਲ ਤੋਂ ਪੱਖੋਂ ਹੋਣਾ ਕੀ ਚਾਹੀਦਾ ਵਾ? ਕਾਰਵਾਈ? ਕਾਰਵਾਈ ਕੀ, ਸਜ਼ਾ ਮਿਲਣੀ ਚਾਹੀਦੀ, ਮੈਨੇ ਐਡੀ ਵੱਡੀ ਗਲਤੀ ਕੀਤੀ ਆ। ESI ਹੋਸਪਿਟਲ, ਅਸੀਂ ਕੋਈ ਸਾਰੇ ਡਾਕਟਰਾਂ ਨੂੰ ਨਿੰਦਣ ਲਈ ਨਹੀਂ ਆਏ, ਸਾਰੇ ਡਾਕਟਰਾਂ ਦੀ ਕੋਈ ਅਸੀਂ ਨਿਖੇਧੀ ਕਰਨੀ ਆਏ, ਬਟ ਕਣਕ 'ਚ ਕਾਂਗਿਆਰੀ ਹੈਗੀ। ਉਹ ਡਾਕਟਰ ਜਿਹੜੇ ਆਪਣੇ ਪੇਸ਼ੇ ਤੋਂ ਉਲਟ ਇਨਸਾਨੀਅਤ ਦੇ ਨਾਲ ਹੈਵਾਨੀਅਤ ਵਾਲਾ ਸਲੂਕ ਕਰਦੇ ਆ, ਜੇ ਉਹਨਾਂ ਦੀ ਕਰਤੂਤ ਦਿਖਾਉਣ ਵਾਸਤੇ ਪੇਸ਼ੈਂਟ ਕਵਲਜੀਤ ਕੌਰ ਜਿਹੜੀ ਕਿ ਇੱਕ ਪ੍ਰੈਗਨੈਂਟ ਬੱਚੇ ਨੂੰ ਜਨਮ ਦੇਣ ਵਾਸਤੇ ਹੋਸਪਿਟਲ 'ਚ ਆਈ ਸੀ, ਸਜੇਰੀਅਨ ਵੱਡਾ ਆਪਰੇਸ਼ਨ ਹੋਇਆ, ਬੱਚੀ ਪੈਦਾ ਹੋਈ, ਬੱਚੀ ਠੀਕ ਹੈਗੀ ਆ, ਛੁੱਟੀ ਮਿਲ ਗਈ, ਉਹਦੇ ਪੇਟ ਦੇ ਅੰਦਰ ਇੱਕ ਡਾਕਟਰ ਕੱਪੜਾ ਜਿਹੜਾ ਵੱਡਾ ਉਹ ਅੰਦਰ ਹੀ ਰੱਖਤਾ, ਰੁਮਾਲ ਕਹਿ ਲਈਏ, ਰੁਮਾਲ ਕੱਪੜਾ ਅੰਦਰ ਸੁੱਟਤਾ ਅਤੇ ਉੱਤੋਂ ਦੀ ਟਾਂਕੇ ਲਾ ਦਿੱਤੇ। ਉਸ ਪੇਸ਼ੈਂਟ 'ਤੇ ਬੜੀ ਪੇਨ ਹੋਣ ਲੱਗੀ, ਉਸ ਤੋਂ ਬਾਅਦ ਹਫ਼ਤੇ ਬਾਅਦ ਜਦੋਂ ਪੇਨ ਨਹੀਂ ਰੁਕੀ, ਦੁਬਾਰਾ ਪੇਸ਼ੈਂਟ ਨੂੰ ਲੈ ਕੇ ਆਏ। ESI ਹਸਪਤਾਲ ਦੀ ਮੁਖੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਕੱਪੜਾ ਉਹਨਾਂ ਦੇ ਹਸਪਤਾਲ ਦਾ ਨਹੀਂ ਲੱਗ ਰਿਹਾ, ਪਰ ਫਿਰ ਵੀ ਉਹ ਸੰਬੰਧਿਤ ਡਾਕਟਰਾਂ ਤੋਂ ਇਸ ਸੰਬੰਧੀ ਸਵਾਲ ਜ਼ਰੂਰ ਕਰਨਗੇ। ਹਾਂਜੀ, ਉਹ ਇਹ ਕਹਿ ਰਹੇ ਕਿ ਐਕਚੁਅਲੀ ਇਹ ਤੋਂ ਜ਼ਿਆਦਾ ਯੂਜ਼ ਕਰਦੇ ਨਾ ਸਰਜਨਸ, ਤੋਂ ਕਹਿਤੇ ਜੋ ਗੌਜ ਹਮਾਰੇ ਯਹਾਂ ਆਤਾ ਹੈ ਵੋ ਉਸਕੀ ਕੁਆਲਿਟੀ ਔਰ ਇਸ ਕੱਪੜੇ ਕੀ ਕੁਆਲਿਟੀ ਮੇਂ ਬਹੁਤ ਫਰਕ ਹੈ। ਯੇ ਅੰਦਾਜ਼ਾ ਲਗਾ ਰਹੇ ਕਿ ਇਹ ਕੱਪੜਾ ਹੋ ਸਕਤਾ ਹੈ ਕਿ ਹਮਾਰਾ ਜੋ ਸਪਲਾਈ ਮੇਂ। ਹਾਂ, ਵੋ ਹਮ ਜਾਂਚ ਕਰਾਂਗੇ, ਉਹ ਤੋਂ ਹਮ ਜਾਂਚ ਕਰਾਏਂਗੇ, ਜਿਸ ਵੀ ਡਾਕਟਰ ਨੇ ਕਿਹਾ ਉਸਕੀ ਐਕਸਪਲੇਨੇਸ਼ਨ ਵੀ ਲੇਂਗੇ, ਉਹ ਤੋਂ ਹਮ ਕਰੇਂਗੇ। ਪਰ ਪੇਸ਼ੈਂਟ ਕੋ ਵੀ ਤੋ ਆਨਾ ਚਾਹੀਏ ਥਾ ਨਾ ਯਹਾਂ ਪੇ ਫੋਲੋ ਅਪ ਕੇ ਲੀਏ, ਵੋ ਵੀ ਨਹੀਂ ਆਇਆ ਨਾ ਹਮਾਰੇ ਪਾਸ। ਏਕ ਮਹੀਨੇ ਬਾਅਦ ਵੋ ਵੀ ਵਹਾਂ ਬੈਂਸ ਸਾਹਿਬ ਕੇ ਪਾਸ ਗਿਆ, ਯਹਾਂ ਤੋ ਆਇਆ ਹੀ ਨਹੀਂ, ਉਸਕੇ ਬਾਅਦ ਵੀ ਨਹੀਂ ਆਇਆ, ਆ ਜਾ ਰਹਾ ਹੈ ਵੋ ਸਭ ਕੇ ਸਾਥ, ਮੀਡੀਆ ਵਗੈਰਾ ਕੇ ਸਾਥ, ਯੇ ਤੋ ਠੀਕ ਨਹੀਂ ਹੈ ਨਾ। ਮੁੰਬਈ 'ਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸੜਕਾਂ ਪਾਣੀ ਨਾਲ ਭਰ ਗਈਆਂ ਨੇ ਅਤੇ ਘਰਾਂ 'ਚ ਪਾਣੀ ਵੜ ਗਿਆ ਹੈ। ਅੱਜ ਯਾਨੀ ਕਿ ਬੁੱਧਵਾਰ ਨੂੰ ਮੌਸਮ ਵਿਭਾਗ ਵੱਲੋਂ ਫਿਰ ਤੋਂ ਮੁੰਬਈ 'ਚ ਭਾਰੀ ਬਾਰਿਸ਼ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਿਸ 'ਚ ਲੋਕਾਂ ਨੂੰ ਸਮੁੰਦਰ ਦੇ ਨੇੜੇ ਨਾ ਜਾਣ ਦੀ ਹਦਾਇਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਕੂਲਾਂ ਨੂੰ ਬੰਦ ਕਰਨ ਦੇ ਆਦੇਸ਼ ਵੀ ਦਿੱਤੇ ਗਏ ਨੇ। ਭਾਰਤ ਦੇ ਬੰਬੇ 'ਚ ਹੋ ਰਹੀ ਬਾਰਿਸ਼ ਕਾਰਨ ਸੜਕਾਂ ਲਗਾਤਾਰ ਪਾਣੀ ਨਾਲ ਭਰ ਗਈਆਂ ਨੇ ਅਤੇ ਘਰਾਂ 'ਚ ਵੀ ਪਾਣੀ ਵੜ ਗਿਆ ਹੈ। ਅੱਜ ਬੁੱਧਵਾਰ ਨੂੰ ਮੌਸਮ ਵਿਭਾਗ ਵੱਲੋਂ ਫਿਰ ਤੋਂ ਮੁੰਬਈ 'ਚ
ਭਾਰੀ ਬਾਰਿਸ਼ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਜਿਸ ਤਹਿਤ ਲੋਕਾਂ ਨੂੰ ਸਮੁੰਦਰ ਨੇੜੇ ਨਾ ਜਾਣ ਦੀ ਹਦਾਇਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਕੂਲ ਵੀ ਬੰਦ ਕਰਨ ਦਾ ਆਦੇਸ਼ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਰਾਤ ਨੂੰ ਹੋਈ ਬਾਰਿਸ਼ ਕਾਰਨ ਮੁੰਬਈ ਦੇ ਕਈ ਇਲਾਕਿਆਂ 'ਚ ਪਾਣੀ ਜਮ੍ਹਾਂ ਹੋ ਗਿਆ। ਸੜਕਾਂ 'ਤੇ ਪਾਣੀ ਕਰਕੇ ਥਾਂ ਥਾਂ ਗੱਡੀਆਂ ਫਸ ਗਈਆਂ ਨੇ। ਬਾਰਿਸ਼ ਕਾਰਨ ਰੇਲਵੇ ਟਰੈਕ 'ਤੇ ਪਾਣੀ ਭਰ ਗਿਆ ਜਿਸ ਕਾਰਨ ਲੋਕਲ ਸੇਵਾ 'ਤੇ ਕਾਫੀ ਅਸਰ ਪਿਆ। ਦੱਸਿਆ ਜਾ ਰਿਹਾ ਹੈ ਕਿ ਮੁੰਬਈ 'ਚ ਸਮੁੰਦਰ 'ਚ ਹਾਈ ਟਾਈਡ ਆਉਣ ਦੀ ਸੰਭਾਵਨਾ ਹੈ ਜਿਸ 'ਚ ਉੱਚੀਆਂ ਲਹਿਰਾਂ ਉੱਠ ਸਕਦੀਆਂ। ਜੇਕਰ ਉਸ ਸਮੇਂ ਬਾਰਿਸ਼ ਹੁੰਦੀ ਹੈ ਤਾਂ ਸ਼ਹਿਰ ਵਿੱਚ ਜਮ੍ਹਾਂ ਪਾਣੀ ਕੱਢਣਾ ਮੁਸ਼ਕਲ ਹੋ ਜਾਵੇਗਾ ਅਤੇ ਲੋਕਾਂ ਦੀਆਂ ਮੁਸ਼ਕਲਾਂ 'ਚ ਵਾਧਾ ਹੋ ਜਾਵੇਗਾ। ਭਾਰੀ ਬਾਰਿਸ਼ ਦਾ ਅਲਰਟ ਜਾਰੀ ਕਰਦੇ ਹੋਏ ਸਾਵਧਾਨੀ ਦੇ ਤੌਰ 'ਤੇ ਮੁੰਬਈ ਨਗਰ ਪਾਲਿਕਾ ਕਾਰਪੋਰੇਸ਼ਨ ਵੱਲੋਂ ਲੋਕਾਂ ਨੂੰ ਜ਼ਰੂਰਤ ਪੈਣ 'ਤੇ ਹੀ ਘਰੋਂ ਬਾਹਰ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਇਸ ਅਲਰਟ ਨੂੰ ਦੇਖਦੇ ਹੋਏ ਲੋਕਾਂ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ। ਦੇਸ਼ ਪ੍ਰਦੇਸ਼ ਦੀਆਂ ਹੋਰ ਖਬਰਾਂ ਜਾਣਨ ਲਈ ਜੁੜੇ ਰਹੋ ਏਕਮ ਟੀਵੀ ਦੇ ਨਾਲ। ਧੰਨਵਾਦ।